हुण सिर्फ थ्योरमा नहीं पढ़नी आ, हुण सिर्फ तुसी इन्हां चीज़ां थ्रू मॉडल्स दे थ्रू मैं कहनी साइंस जे पढ़दे हो तो इन्हां चीज़ां थ्रू मैथ्स भी पढ़ सकते हो। ਅਤੇ ਇਹ ਜਿੰਨੇ ਵੀ ਮਾਡਲਸ ਜਾਂ ਕੁਛ ਵੀ ਮੈਂ ਐਕਟੀਵਿਟੀਜ਼ ਬਣਾਈਆਂ ਇਹ ਸਾਰੀ ਮੇਰੀ 11 ਸਾਲਾਂ ਦੀ ਮਿਹਨਤ ਹੈ। ਮੈਨੂੰ ਲੱਗਦਾ ਕਿ ਮੇਰੀ ਲਾਈਫ ਦੀ ਹਾਲੇ ਤੱਕ ਦੀ ਸਭ ਤੋਂ ਵੱਡੀ ਅਚੀਵਮੈਂਟ ਹੈ ਕਿ ਮੈਂ CM ਸਰ ਅਤੇ EM ਸਰ ਤੋਂ ਸਟੇਟ ਅਵਾਰਡ ਹਾਸਲ ਕੀਤਾ। ਮੈਂ ਲੱਗਿਆ ਇਟ ਵਾਜ਼ ਦੀ ਲੱਕੀਐਸਟ ਟੀਚਰਸ ਡੇ ਫੋਰ ਮੀ। 5 ਸਪਤੰਬਰ 2022 ਆਨੰਦਪੁਰ ਸਾਹਿਬ ਵਿਖੇ ਮੈਨੂੰ ਜਦੋਂ ਇਹ ਅਵਾਰਡ ਮਿਲਿਆ आई फेल्ट कि मेरे तो ज़्यादा होर कोई लकी टीचर नहीं है। तो यह टू द टेबल है तो यह 1 द टेबल है तो जे असी इन्हों दोनों स्ट्रिप्स नू जोड़ दिए तो इन्दे तो मैं 12 द टेबल रीड कर सकती हूँ। लाइक 12 1 12 फिर तुसी देख रहे हो नैक्सट इज 24 36 48। तो उस तरह जो मैं इन्दे नाल एक होर स्ट्रिप ला दा तो 123 का पहाड़ा बन जाता। तुसी देखो जी तो 123 दैन 246 दैन 369 दैन 492 कि मैनू होंदा कि मैं होर कुछ नवा करा ताकि बच्चों का इंट्रस्ट बने, बच्चे उन्हें आसान तरीके नाल समझ जान। तो मेरे को जदों भी फ्री टाइम होंदा आई एम ऑलवेज ऑन नैट सर्फिंग द न्यू आइडियाज़ अबाउट मैथमैटिक्स कि मैं कुछ ना कुछ नवा इनोवेटिव लब्भा तो बच्चों नू प्रेजेंट करा ताकि बच्चे उन्हों आसान तरीके नाल कर सकते। किवें बनाने हो, किवें माइंड चाहे कि मैं इन्हों इस तरीके ना बना सकती हाँ, मतलब मैं सच्ची समझ तो पा रहा है नहीं। देखो कुछ आइडियाज़ अपने कुछ फ्रेंड्स दे ते कुछ अजकल दी जिहड़ी टेक्नोलॉजी है इन्नी ऐप्स ने है ना, यूट्यूब है, पिनट्रस्ट है, होर बहुत सारी वधिया वधिया ऐप्स ने जेड़ा जितों बेस्ट लगता है आपां नूं रेप्लीकेट हो गया। नॉर्मली असी छोटे होंदे खेडदे सी स्नेक्स एंड लैडर्स है ना, ओही गेम नूं असी मैथमैटिकल फॉर्म च बनाता स्लाइड्स एंड लैडर्स। सत श्री अकाल जी, डेली पोस्ट पंजाबी नाल जुड़े हो, मैं तुहाडे नाल खुशबू शर्मा। दोस्तों अज जिथे तुहानूं लैके आई हां इन्नी इंट्रस्टिंग चीज़ है ना, नाम तो तुहानू हवा लगेगा पर उन्हों जो मैं थोड़ा इतने आके समझे ना तो मैं लगे तो बड़ा ही ईजी है, बहुत ही ईजी चीज़ है। जो साढ़े समय से आ चीज़ सानू आसानी नाल मिल जाती जिमें अज मैम बाकी बच्चों पढ़ा रहे हैं तो मैं लगता अज मैं इसे फील्ड से कितने होर अगे जा रही होंगी या टीचर ही बनी होंगी। तो उम्मीद करांगी कि वीडियो तुहानू बहुत चंगी लगन वाली आ, अपने बच्चों बिठा के वीडियो जरूर दिखायो। मैम दे विच यूट्यूब चैनल का नाम भी दसांगे क्योंकि जे पेरेंट्स वीडियो देख रहे हैं तो खास कहना चाहवांगी मैम नाल जरूर मुलाकात कराओ बच्चों की, ताकि बच्चे जिहड़े पढ़ रहे हैं तुहाडे ट्यूशनस जाण दी मैं कहांगी जरूरत नहीं पाऊगी जे मैथ्स की ट्यूशन जाते हैं वह, यानी अज तुहानू वीडियो दे विच मैथ्स पढ़ाया जाएगा बखूबी नाल समझना तुसीं। बहुत सारिया चीज़ा इत्थे ने, आप अज मैथ्स मिस्ट्रेस को आए हैं जिन्होंने अवार्ड भी मिल चुका है रुमानी आहूजा जी को, स्वागत करते हैं। सत श्री अकाल मैम। सत श्री अकाल जी, वधिया जी, बहुत वधिया। हाँ जी हाँ जी, सब वधिया जी, सब वधिया। अच्छा मैम अज की पढ़ाने वाले हो सानू, ते इन्ना समय निकल आंदा तुहाडे कोल मैम? मैं देख रही जिवें तुसी हाउसवाइफ हो है ना, किन्ना कुछ नाल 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 चलो पढ़ा रही कुंदे स्कूल जाके सिर्फ पढ़ाना, ते इत्थे आ सब चीज़ां इन्नी टीचर हेडेक लैंदे नहीं है जिन्नी तुसी लई हुई है जी। ये इंट्रस्ट की गल है कि जिन्हों सबजेक्ट इंट्रस्ट है उन्हों कुछ बनाने का नवा शौक है तो जरूर बनाएगा। तो मैं यही चीज़ा नवी बनाने का शौक है कि मैं अपने बच्चों को मैथ्स आसान तरीके कि करा सकती हाँ। हाँ जी, किन्ने साल हो गए जी? मैं जॉब ज्वाइन की 2011 च हीरा पिंड, तो उस तो बाद मेरी ट्रांसफर होगी PAU स्कूल, तो 2011 तो मैं इंटू टीचिंग जॉब हाँ। तो यह जिन्हें भी मॉडल्स या कुछ भी मैं एक्टिविटीज़ बनाई हैं यह सारी मेरी 11 साल की मेहनत है। ਕਿੰਨੇ ਕੁ ਮਾਡਲਸ ਬਣਾ ਚੁੱਕੇ ਜੀ, ਅੰਦਾਜ਼ਾ ਲਗਾਈਏ ਤਾਂ ਜੀ ਗਿਣਤੀ ਨਹੀਂ ਹੈ ਮੈਨੂੰ ਲੱਗਦਾ ਹੈ। ਫਿਰ ਵੀ ਆਈਡੀਆ ਕੋਈ ਅਗਰ ਆਪਾਂ ਨਹੀਂ, ਹੁਣ ਦੇਖੋ ਜੇ ਮੈਂ 1st to 10th ਕਲਾਸ ਦੀ ਗੱਲ ਕਰਾਂ ਤੇ ਆਲਮੋਸਟ ਮੈਂ ਸਾਰੇ ਕਨਸੈਪਟਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਕਿਸੇ ਨੂੰ ਥਰੂ ਚਾਰਟਸ, ਕਿਸੇ ਨੂੰ ਥਰੂ ਵਰਕਿੰਗ ਐਕਟੀਵਿਟੀਜ਼, ਕੋਈ ਮਾਡਲ ਬਣਾ ਕੇ, ਕੋਈ ਫਲੈਸ਼ ਕਾਰਡ ਬਣਾ ਕੇ, ਤੇ ਆਲਮੋਸਟ ਸਾਰੇ ਕਨਸੈਪਟਸ ਹੀ ਕਵਰ ਕਰਤੇ ਤੇ ਨੀਅਰ ਅਬਾਊਟ 400-500 ਐਕਟੀਵਿਟੀਜ਼ ਤਾਂ ਮੈਂ ਬਣਾਤੀ ਹਾਂ। ਚਲੋ ਆਪਾਂ ਜੇ ਸ਼ੁਰੂਆਤ ਦੀ ਗੱਲ ਕਰੀਏ ਪਹਾੜਿਆਂ ਤੋਂ ਕਰਦੇ ਹਾਂ, ਟੇਬਲਸ ਬੱਚਿਆਂ ਨੂੰ, ਕਈਆਂ ਨੂੰ ਹੁੰਦਾ ਕਿ ਬਸ 15-20 ਲਗਾ ਲਓ, 20 ਤੱਕ ਚਲੋ ਆ ਜਾਂਦੇ ਆ ਫਿਰ ਵੀ, ਤੇ ਮੈਮ ਕਿਵੇਂ ਫਿਰ ਬੱਚੇ ਤਿਆਰੀ ਕਰਨ? ਟੇਬਲਸ ਵਾਲਾ ਕੁਛ ਮਾਡਲ ਬਣਾਇਆ ਤੁਸੀਂ? ਹਾਂਜੀ,
ਇਹ ਸਟ੍ਰਿਪਸ ਨੇ, ਜਿੱਦਾਂ ਇਹ ਸਟ੍ਰਿਪਸ ਬਣਾਈਆਂ ਹੋਈਆਂ ਫੋਰ ਲਰਨਿੰਗ ਦ ਟੇਬਲਸ। ਤੁਸੀਂ ਇਹ ਦੇਖੋ, ਇਹ ਇੱਕ ਤਰੀਕੇ ਨਾਲ ਬਣਾਈਆਂ ਹੋਈਆਂ ਕਿ ਬੱਚਿਆਂ ਨੇ ਇਸੇ ਤਰੀਕੇ ਨਾਲ ਬਣਾਉਣੀ ਹੈ। ਜੇ ਤੁਸੀਂ ਇੰਡੀਵਿਜੁਅਲ ਸਟ੍ਰਿਪ ਦੇਖੋ ਤਾਂ ਇਹ 2 ਦਾ ਟੇਬਲ ਹੈ ਅਤੇ ਇਹ 1 ਦਾ ਟੇਬਲ ਹੈ, ਅਤੇ ਜੇ ਅਸੀਂ ਇਹਨਾਂ ਦੋਨੋਂ ਸਟ੍ਰਿਪਸ ਨੂੰ ਜੋੜ ਦਈਏ ਤਾਂ ਇਹਦੇ ਤੋਂ ਮੈਂ 12 ਦਾ ਟੇਬਲ ਰੀਡ ਕਰ ਸਕਦੀ ਹਾਂ। ਲਾਈਕ 12 ones are 12, ਫਿਰ ਤੁਸੀਂ ਦੇਖ ਰਹੇ ਹੋ ਨੈਕਸਟ ਇਜ਼ 24, 36, 48, ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿਹੜੇ ਇਹ ਵਾਲੇ 2 ਬੋਕਸਿਸ ਨੇ ਉਹਨਾਂ ਨੂੰ ਜੁਆਇਨ ਐਡ ਕਰਨਾ। ਦਿਸ ਇਜ਼, ਹਾਂਜੀ, ਡਾਇਗਨਲ ਨੇ, ਇਹ 60 ਹੋ ਗਿਆ, ਦਿਸ ਇਜ਼ 6 and 1 7 72, ਦੈਨ 7 and 1 8 84, ਦੈਨ 8 and 1 9 96, 9 and 1 10 108, ਅਤੇ 120। ਅਤੇ ਉਸੇ ਤਰ੍ਹਾਂ ਜੇ ਮੈਂ ਇਹਦੇ ਨਾਲ ਇੱਕ ਹੋਰ ਸਟ੍ਰਿਪ ਲਾ ਦਾਂ ਤਾਂ ਉਹ 123 ਦਾ ਪਹਾੜਾ ਬਣ ਜਾਂਦਾ। ਤੁਸੀਂ ਦੇਖੋ ਜੀ, ਹੁਣ ਜੇ ਅਸੀਂ ਇਹਨੂੰ ਦੇਖੀਏ, ਹਾਂਜੀ 123 ਦਾ, ਉਹਨਾਂ ਨੂੰ ਐਡ ਕਰਨਾ ਤਾਂ 123, ਦੈਨ 246, ਦੈਨ 369, ਦੈਨ 492। ਐਕਚੁਲੀ ਅਸੀਂ 8 ਅਤੇ 1 ਇੱਕ ਡਾਇਗਨਲ 'ਚ ਆ ਰਿਹਾ ਤਾਂ ਇਹਨਾਂ ਨੂੰ ਐਡ ਕਰ ਲਿਆ ਤਾਂ 492। ਹੁਣ ਇਹ 5 ਅਤੇ 1 ਇੱਕ ਡਾਇਗਨਲ 'ਚ ਆ ਰਿਹਾ ਅਤੇ 615। ਇੱਦਾਂ ਜਿਹੜੇ ਇੱਕ ਡਾਇਗਨਲ 'ਚ ਆਉਣਗੇ ਅਸੀਂ ਉਹਨੂੰ ਐਡ ਕਰੀ ਜਾਵਾਂਗੇ ਅਤੇ ਇੱਦਾਂ ਸਾਡੇ ਕੋਲ ਪਹਾੜਾ ਬਣ ਜਾਂਦਾ। ਹੁਣ ਪਹਾੜੇ ਮੈਂ ਕਹਿੰਦੀ ਹਾਂ ਬੱਚਿਆਂ ਲਈ ਸੌਖੇ ਨੇ ਯਾਦ ਕਰਨਾ, ਕਿਸ ਤਰੀਕੇ ਨਾਲ ਤੁਸੀਂ ਯਾਦ ਕਰ ਸਕਦੇ ਹੋ। ਪਹਾੜਿਆਂ ਤੋਂ ਸ਼ੁਰੂਆਤ ਕੀਤੀ ਹੈ, ਅੱਗੇ ਅੱਗੇ ਵੀ ਤੁਹਾਨੂੰ ਹੋਰ ਵੀ ਚੀਜ਼ਾਂ ਦੱਸਾਂਗੇ। 10ਵੀਂ ਤੱਕ ਪਹੁੰਚਾਂਗੇ ਮੈਮ, ਕਿੰਨਵੀਂ ਕਲਾਸ ਤੱਕ ਦੇ ਬਣੇ ਹੋਏ ਨੇ? ਫਸਟ ਤੋਂ ਲੈ ਕੇ 10th ਤੱਕ। ਹਾਂਜੀ, 10th ਤੱਕ, ਯਾਨੀ ਮੈਂ ਕਹਿੰਦੀ ਇੰਨਾ ਕੁ ਪੀਰੀਅਡ ਹੀ ਹੁੰਦਾ ਜਦੋਂ ਮੈਥ ਨਾਲ ਪਿਆਰ ਕਰਨਾ ਹੁੰਦਾ। ਉਹੀ ਮੈਂ ਬੱਚਿਆਂ ਨੂੰ ਅਕਸਰ ਕਹਿੰਦੀ ਹਾਂ ਕਿ ਜੇ ਅਸੀਂ ਇੱਕ ਬਿਲਡਿੰਗ ਬਣਾਉਣੀ ਹੈ ਨਾ, ਅਤੇ ਅਸੀਂ 7ਵੀਂ ਜਾਂ 8ਵੀਂ ਮੰਜ਼ਿਲ ਬਣਾਉਣੀ ਹੈ ਜਾਂ 10ਵੀਂ ਮੰਜ਼ਿਲ ਬਣਾਉਣੀ ਹੈ, ਅਸੀਂ ਟੌਪ 'ਤੇ, ਸ਼ਿਖਰ 'ਤੇ ਪਹੁੰਚਣਾ ਹੈ ਨਾ, ਤਾਂ ਆਪਾਂ ਸ਼ੁਰੂਆਤ ਕਿੱਥੋਂ ਕਰਦੇ ਹਾਂ? ਆਪਾਂ ਪਹਿਲੇ ਨੀਂਹ ਪੱਥਰ ਰੱਖਦੇ ਹਾਂ, ਹੈ ਨਾ, ਫਸਟ ਫਲੋਰ, ਸੈਕਿੰਡ ਫਲੋਰ, ਥਰਡ ਫਲੋਰ। ਉਸੇ ਤਰ੍ਹਾਂ ਤੁਸੀਂ ਆਪਣੀ ਲਾਈਫ ਨੂੰ ਮੈਥਸ ਨਾਲ ਰਿਲੇਟ ਕਰੋ। ਜੇ ਤੁਸੀਂ 10th ਕਲਾਸ ਦਾ ਮੈਥਸ ਪੜ੍ਹਨਾ ਹੈ ਨਾ, ਤਾਂ ਤੁਹਾਨੂੰ ਫਸਟ, ਸੈਕਿੰਡ, ਥਰਡ, ਜਿੱਦਾਂ ਇੱਕ ਬਿਲਡਿੰਗ ਬਣਦੀ ਹੈ, ਤਾਂ ਤੁਹਾਨੂੰ ਜੇ ਬਾਕੀ ਬੇਸਿਸ ਕਲਾਸਿਸ ਆਉਂਦੀ ਹੈ, ਫਸਟ, ਸੈਕਿੰਡ, ਥਰਡ ਦਾ ਮੈਥ ਆਉਂਦਾ, ਤਾਂ ਹੀ ਤੁਸੀਂ 6th, 7th, 8th ਦਾ ਪੜ੍ਹ ਪਾਓਗੇ, ਤਾਂ ਹੀ ਤੁਸੀਂ 8, 9, 10th ਦਾ ਪੜ੍ਹ ਪਾਓਗੇ, ਉਸ ਤੋਂ ਬਾਅਦ ਹੀ ਤੁਸੀਂ ਹਾਇਰ ਸਟੱਡੀਜ਼ ਇਨ ਮੈਥਮੈਟਿਕਸ ਕਰ ਪਾਓਗੇ। ਮੈਮ ਇੱਦਾਂ ਵੀ ਹੁੰਦਾ ਨਾ, ਜਦੋਂ ਤੱਕ ਆਪਾਂ ਪੜ੍ਹ ਰਹੇ ਹੁੰਦੇ ਹਾਂ ਸਾਨੂੰ ਇਹ ਲੱਗਦਾ ਬਹੁਤ ਔਖਾ, ਬਟ ਜਦੋਂ ਆਪਾਂ ਉਹ ਕਲਾਸ ਪਾਸ ਕਰ ਜਾਂਦੇ ਤਾਂ ਉਹ ਚੀਜ਼ ਈਜ਼ੀ ਲੱਗਣ ਲੱਗ ਜਾਂਦੀ। ਜੇ ਟੀਚਰ ਦੀ ਵੀ ਗੱਲ ਕਰੀਏ ਤਾਂ ਟੀਚਰ ਵੀ ਜਦੋਂ ਉਸ ਸਮੇਂ ਉਹ ਵੀ ਪੜ੍ਹਦੇ ਹੋਣਗੇ ਉਹਨਾਂ ਨੂੰ ਔਖਾ ਲੱਗਦਾ ਹੋਏਗਾ। ਇੱਥੇ ਮੈਂ ਆਪਣੀ ਗੱਲ ਹੀ ਕੋਟ ਕਰਾਂਗੀ ਕਿ ਜਦੋਂ ਆਈ ਵਾਜ਼ ਅ ਸਟੂਡੈਂਟ, ਹੈ ਨਾ, ਮੈਂ ਵੀ ਇੱਕ ਸਟੂਡੈਂਟ ਸੀ, ਮੈਂ ਵੀ ਸਕੂਲ ਜਾਂਦੀ ਸੀ, ਅਸੀਂ ਵੀ ਪੜ੍ਹਦੇ ਸੀ, ਤਾਂ ਮੇਰਾ ਸ਼ਾਇਦ ਸਬਜੈਕਟ ਇੰਨਾ ਇੰਟਰਸਟ ਨਹੀਂ ਸੀ ਜਿੰਨਾ ਹੁਣ ਐਜ਼ ਅ ਟੀਚਰ ਬਣ ਗਿਆ, ਕਿ ਮੈਨੂੰ ਹੁੰਦਾ ਕਿ ਮੈਂ ਹੋਰ ਕੁਛ ਨਵਾਂ ਕਰਾਂ ਤਾਂ ਕਿ ਬੱਚਿਆਂ ਦਾ ਇੰਟਰਸਟ ਬਣੇ, ਬੱਚੇ ਉਹਨੂੰ ਆਸਾਨ ਤਰੀਕੇ ਨਾਲ ਸਮਝ ਜਾਣ। ਅਤੇ ਮੇਰੇ ਕੋਲ ਜਦੋਂ ਵੀ ਫ੍ਰੀ ਟਾਈਮ ਹੁੰਦਾ, ਆਈ ਐਮ ਆਲਵੇਜ਼ ਔਨ ਨੈੱਟ ਸਰਫਿੰਗ ਦ ਨਿਊ ਆਈਡੀਆਜ਼ ਅਬਾਊਟ ਮੈਥਮੈਟਿਕਸ, ਕਿ ਮੈਂ ਕੁਛ ਨਾ ਕੁਛ ਨਵਾਂ ਇਨੋਵੇਟਿਵ ਲੱਭਾਂ ਅਤੇ ਬੱਚਿਆਂ ਨੂੰ ਪ੍ਰਜੈਂਟ ਕਰਾਂ ਤਾਂ ਕਿ ਬੱਚੇ ਉਹਨੂੰ ਆਸਾਨ ਤਰੀਕੇ ਨਾਲ ਕਰ ਸਕਣ। ਠੀਕ ਹੈ, ਅਤੇ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਅਤੇ ਦੂਜੇ ਟੀਚਰਸ ਦੀ ਵੀ ਗੱਲ ਕੀਤੀ ਜਾਵੇ, ਉਹ ਵੀ ਇੱਦਾਂ ਕਰਦੇ ਨੇ ਕੁਛ ਜਾਂ ਸਿਰਫ ਤੁਸੀਂ ਹੋ ਸਕੂਲ 'ਚ? ਸਿਰਫ ਨਹੀਂ, ਮੈਨੂੰ ਲੱਗਦਾ ਕਿ ਸਾਡੇ ਸਕੂਲ 'ਚ ਤਾਂ ਐਟਲੀਸਟ ਜਿਹੜਾ PAU ਦਾ ਸਕੂਲ ਦਾ ਸਟਾਫ ਹੈ, ਸਾਰਾ ਮੈਥਮੈਟਿਕਸ ਡਿਪਾਰਟਮੈਂਟ ਇਜ਼ ਵੈਰੀ ਹਾਰਡ ਵਰਕਿੰਗ ਅਤੇ ਸਾਰੇ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ, ਅਤੇ ਸਾਡੇ ਸਕੂਲ 'ਚ ਮੈਥ ਲੈਬ ਵੀ ਬਣੀ ਹੋਈ ਹੈ ਅਤੇ ਸ਼ਕੁੰਤਲਾ ਦੇਵੀ ਮੈਥਮੈਟਿਕਸ ਪਾਰਕ ਵੀ ਬਣਿਆ ਹੋਇਆ, ਅਤੇ ਉਹ ਸਾਰਿਆਂ ਨੇ ਮਿਲ ਕੇ ਪ੍ਰਿੰਸੀਪਲ ਮੈਮ ਦੀ ਗਾਈਡੈਂਸ ਦੇ ਅੰਡਰ ਬਣਾਇਆ ਅਤੇ ਬਹੁਤ ਵਧੀਆ ਪਾਰਕ ਬਣਿਆ। ਜਦੋਂ ਅਸੀਂ ਬੱਚਿਆਂ ਨੂੰ ਉਸ ਪਾਰਕ 'ਚ ਲੈ ਕੇ ਜਾਂਦੇ ਹਾਂ ਅਤੇ ਬੱਚੇ ਵਿਜੁਅਲਾਈਜ਼ ਕਰਦੇ ਆ, ਹੈ ਨਾ, ਤਾਂ ਕਨਸੈਪਟ ਆਫ ਟੀਚਿੰਗ ਮੈਥਮੈਟਿਕਸ ਥਰੂ ਵਿਜੁਅਲਾਈਜ਼ੇਸ਼ਨ, ਤਾਂ ਬੱਚੇ ਬਹੁਤ ਜ਼ਿਆਦਾ ਸਿੱਖਦੇ ਆ। ਹਾਂਜੀ, ਅਤੇ ਮੈਮ ਕੁਝ ਹੋਰ ਐਸੀਆਂ ਚੀਜ਼ਾਂ ਜੋ ਆਪਾਂ ਅੱਜ ਸਿਖਾ ਸਕਦੇ ਆਪਾਂ ਬੱਚਿਆਂ ਨਾਲ ਇੰਟਰਸਟ ਉਹ ਦਿਖਾਉਣਾ, ਕਿਉਂਕਿ ਮੈਥ ਜਿਹੜਾ ਉਹ ਹਊਆ ਨਹੀਂ ਹੈ, ਤੁਸੀਂ ਬਹੁਤ ਈਜ਼ੀਲੀ ਪੜ੍ਹ ਸਕਦੇ ਹੋ ਉਸਨੂੰ। ਹੁਣ ਜਿੱਦਾਂ ਨੋਰਮਲ ਆਪਾਂ ਗੱਲ ਕਰੀਏ, ਆਪਾਂ ਬੱਚਿਆਂ ਨੂੰ ਇੱਕ ਪ੍ਰੋਪਰਟੀ ਦੱਸਦੇ ਹਾਂ ਕਿ ਜਦੋਂ 2 ਕਾਟਵੀ ਰੇਖਾਵਾਂ, ਦੈਟ ਇਜ਼ ਇੰਟਰਸੈਕਟਿੰਗ ਲਾਈਨਸ ਹੁੰਦੀਆਂ, ਅਤੇ ਜਿਹੜੇ ਆਮਨੇ ਸਾਹਮਣੇ ਐਂਗਲਸ ਬਣਦੇ ਆ ਉਹ ਬਰਾਬਰ ਹੁੰਦੇ ਆ, ਜਿਹਨਾਂ ਨੂੰ ਅਸੀਂ ਨਾਮ ਦਿੰਦੇ ਹਾਂ ਵਰਟੀਕਲੀ ਓਪੋਜ਼ਿਟ ਐਂਗਲਸ। ਠੀਕ ਹੈ, ਹੁਣ ਇਹ ਬੱਚਿਆਂ ਨੂੰ ਅਸੀਂ ਪ੍ਰੂਵ ਕਰਵਾਉਣਾ। ਹੁਣ ਤੁਸੀਂ ਦੇਖੋ, ਬਲੂ ਦੇ ਸਾਹਮਣੇ ਬਲੂ ਰੱਖਿਆ ਮੈਂ ਅਤੇ ਰੈੱਡ ਦੇ ਸਾਹਮਣੇ ਰੈੱਡ ਰੱਖਿਆ, ਅਤੇ ਦਿਸ ਇਜ਼ ਅ ਵਰਕਿੰਗ ਐਕਟੀਵਿਟੀ। ਤੁਸੀਂ ਦੇਖੋ ਹੁਣ ਘੱਟ ਰਿਹਾ, ਮੈਂ ਜਿੱਦਾਂ ਮਰਜ਼ੀ ਵਰਟੀਕਲੀ ਲਾਈਨਸ ਬਣਾ ਦਾਂ ਤਾਂ ਜਿਹੜੇ ਆਮਨੇ ਸਾਹਮਣੇ ਵਾਲੇ ਆ ਉਹ ਬਰਾਬਰ ਹੀ ਰਹਿਣਗੇ, ਅਤੇ ਰੈੱਡ ਦੇ ਸਾਹਮਣੇ ਰੈੱਡ, ਬਲੂ ਦੇ ਸਾਹਮਣੇ ਬਲੂ। ਦੇਖੋ ਬਲੂ ਦਾ ਸਾਈਜ਼ ਵੱਧ ਗਿਆ ਅਤੇ ਰੈੱਡ ਦਾ ਐਂਗਲ ਘੱਟ ਗਿਆ, ਅਤੇ ਵਰਟੀਕਲੀ ਓਪੋਜ਼ਿਟ ਐਂਗਲਸ ਹਮੇਸ਼ਾ ਹੀ ਕੀ ਰਹਿੰਦੇ ਆ? ਬਰਾਬਰ। ਅਤੇ ਦਿਸ ਇਜ਼ ਅ ਵਰਕਿੰਗ ਐਕਟੀਵਿਟੀ, ਤੁਸੀਂ ਦੇਖੋ ਹੁਣ ਵੱਧ ਰਿਹਾ, ਜਿਹੜਾ ਮਰਜ਼ੀ ਤੁਸੀਂ ਡਾਇਮੈਂਸ਼ਨ ਲੈ ਲਓਗੇ, ਹੁਣ ਰੈੱਡ ਵੱਧ ਗਿਆ ਅਤੇ ਬਲੂ ਘੱਟ ਗਿਆ। ਤਾਂ ਇੱਦਾਂ ਅਸੀਂ ਬੱਚਿਆਂ ਨੂੰ ਪ੍ਰੂਵ ਕਰਾ ਸਕਦੇ ਹਾਂ ਕਿ ਜਿਹੜੇ ਵਰਟੀਕਲੀ ਓਪੋਜ਼ਿਟ ਆਮਨੇ ਸਾਹਮਣੇ ਐਂਗਲਸ ਹੁੰਦੇ ਆ ਕਾਟਵੀ ਰੇਖਾਵਾਂ ਦੇ, ਉਹ ਹਮੇਸ਼ਾ ਬਰਾਬਰ ਰਹਿੰਦੇ ਆ। ਕਿਵੇਂ ਬਣਾਉਂਦੇ ਹੋ, ਕਿਵੇਂ ਮਾਇੰਡ 'ਚ ਆਇਆ ਕਿ ਮੈਂ ਇਹਨੂੰ ਇਸ ਤਰੀਕੇ ਨਾਲ ਬਣਾ ਸਕਦੀ ਹਾਂ? ਮਤਲਬ ਮੈਨੂੰ ਸੱਚੀ ਸਮਝ ਤੋਂ ਬਾਹਰ ਹੈ। ਨਹੀਂ, ਦੇਖੋ ਕੁਛ ਆਈਡੀਆਜ਼ ਆਪਣੇ, ਕੁਛ ਫਰੈਂਡਸ ਦੇ
ਤੇ ਕੁਝ ਅੱਜ ਕੱਲ ਦੀ ਜਿਹੜੀ ਟੈਕਨੋਲੋਜੀ ਹੈ ਇੰਨੀ ਐਪਸ ਨੇ ਹੈ ਨਾ ਯੂਟਿਊਬ ਹੈ ਪਿੰਟਰਸਟ ਹੈ ਹੋਰ ਬਹੁਤ ਸਾਰੀ ਵਧੀਆ ਵਧੀਆ ਐਪਸ ਨੇ ਜਿਹੜਾ ਜਿੱਥੋਂ ਬੈਸਟ ਲੱਗਦਾ ਆਪਾਂ ਉਹਨੂੰ ਰੈਪਲੀਕੇਟ ਕਰ ਲੈਂਦੇ ਇਸ ਚੀਜ਼ ਤੋਂ ਨਾ ਇੱਕ ਚੀਜ਼ ਸਮਝ ਆ ਰਹੀ ਹੈ ਕਿ ਜੇ ਤੁਸੀਂ ਕਿਸੇ ਚੀਜ਼ ਨੂੰ ਸ਼ਿੱਦਤ ਨਾਲ ਚਾਹੁੰਦੇ ਹੋ ਨਾ ਤੇ ਉਹ ਤੁਹਾਨੂੰ ਮਿਲ ਜਾਂਦੀ ਹੈ ਤੇ ਮਤਲਬ ਤੁਸੀਂ ਉਹਨੂੰ ਚੰਗੀ ਤਰ੍ਹਾਂ ਵੜ ਜਾਓ ਚਾਹੇ ਨੈੱਟ 'ਤੇ ਸਰਚ ਕਰਨ ਬਹਿ ਜਾਓ ਜੇ ਹੁਣ ਅੱਜ ਦੇ ਜ਼ਮਾਨੇ 'ਚ ਆਪਾਂ ਲਈਏ ਕੋਈ ਗਰੀਬ ਹੈ ਜੀ ਪੜ੍ਹ ਨਹੀਂ ਸਕਦਾ ਤਾਂ ਉਹ ਸਰਚ ਕਰੇ ਯੂਟਿਊਬ ਚੈਨਲਸ ਨੇ ਏਡੇ ਸਾਰੇ ਹੈ ਨਾ ਕੁਛ ਵੀ ਕਰ ਸਕਦਾ ਹੁਣ ਇੱਥੇ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਨੋਰਮਲੀ ਜਦੋਂ ਵੀ ਮੈਂ ਫ੍ਰੀ ਹੁੰਦੀ ਹਾਂ ਜਦ ਚਾਹੇ ਸਕੂਲ 'ਚ ਸਟਾਫ ਰੂਮ 'ਚ ਫ੍ਰੀ ਹਾਂ ਚਾਹੇ ਮੈਂ ਆਪਣੇ ਘਰ 'ਚ ਫ੍ਰੀ ਹਾਂ ਅਤੇ ਆਈ ਹੈਵ ਅ ਬੰਡਲ ਮੇਰੇ ਕੋਲ ਪੂਰੇ ਕਲਰਡ ਸ਼ੀਟਸ ਦਾ ਬੰਡਲ ਦੇ ਬੰਡਲ ਪਏ ਹੁੰਦੇ ਆ ਅਤੇ ਮੈਂ ਜਦੋਂ ਵੀ ਕਿਉਂਕਿ ਇਹ ਸਾਰੀ ਐਕਟੀਵਿਟੀਜ਼ 'ਚ ਨੋਰਮਲੀ ਤੁਸੀਂ ਦੇਖੋ ਸ਼ੀਟਸ ਹੀ ਯੂਜ਼ ਹੋਈਆਂ ਜ਼ਿਆਦਾਤਰ ਹੋਰ ਕੋਈ ਮਤਲਬ ਕਿ ਕੋਸਟਲੀ ਨਹੀਂ ਹੈ ਬਹੁਤ ਲੋ ਕੋਸਟ ਹੈ ਬੱਚੇ ਇਜ਼ਲੀ ਰੈਪਲੀਕੇਟ ਕਰ ਸਕਦੇ ਆ ਅਤੇ ਜਦੋਂ ਵੀ ਮੈਂ ਕੈਂਚੀ ਲੈ ਕੇ ਆਪਣੇ ਕਲਰਡ ਪੇਪਰਸ ਕੱਟਣੇ ਤਾਂ ਆਫਕੋਰਸ ਥੱਲੇ ਗੰਦ ਵੀ ਪੈ ਜਾਣਾ ਹੈ ਨਾ ਅਤੇ ਮੇਰੇ ਹਸਬੈਂਡ ਨੇ ਮੈਨੂੰ ਅਕਸਰ ਕਹਿਣਾ ਕਹਿੰਦੇ ਕਿ ਸਾਰਾ ਦਿਨ ਰੰਗ ਬਿਰੰਗੇ ਜੇ ਕਾਗਜ਼ ਲੈ ਕੇ ਕੱਟਦੀ ਰਹਿੰਦੀ ਹੈ ਨਾ ਕੀ ਫਾਇਦਾ ਇਹਦਾ ਅਤੇ ਮੈਂ ਉਹਨਾਂ ਨੂੰ ਇੱਕ ਦਿਨ ਕਿਹਾ ਕਿ ਮੈਂ ਕਿਹਾ ਦੇਖਿਓ ਇਹਦਾ ਫਲ ਮੈਨੂੰ ਜ਼ਰੂਰ ਰੱਬ ਦੇਗਾ ਅਤੇ ਰੱਬ ਨੇ ਮੈਨੂੰ ਸਟੇਟ ਅਵਾਰਡ ਦੇ ਫੋਰਮ 'ਚ ਇੰਨਾ ਵੱਡਾ ਇਹਦਾ ਫਲ ਦਿੱਤਾ ਦੈਟ ਆਈ ਐਮ ਸੋ ਹੈਪੀ ਕਿੰਨੀ ਕੁ ਖੁਸ਼ੀ ਹੈ ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ ਲੱਗਦਾ ਕਿ ਮੇਰੀ ਲਾਈਫ ਦੀ ਹਾਲੇ ਤੱਕ ਦੀ ਸਭ ਤੋਂ ਵੱਡੀ ਅਚੀਵਮੈਂਟ ਹੈ ਕਿ ਮੈਂ ਸੀਐਮ ਸਰ ਅਤੇ ਈਐਮ ਸਰ ਤੋਂ ਸਟੇਟ ਅਵਾਰਡ ਹਾਸਲ ਕੀਤਾ ਮਤਲਬ ਇਟ ਵਾਸ ਦੀ ਲੱਕੀਐਸਟ ਟੀਚਰਸ ਡੇ ਫੋਰ ਮੀ 5 ਸਪਤੰਬਰ 2022 ਅਨੰਦਪੁਰ ਸਾਹਿਬ ਵਿਖੇ ਮੈਨੂੰ ਜਦੋਂ ਇਹ ਅਵਾਰਡ ਮਿਲਿਆ ਤਾਂ ਆਈ ਫੈਲਟ ਕਿ ਮੇਰੇ ਤੋਂ ਜ਼ਿਆਦਾ ਹੋਰ ਕੋਈ ਲੱਕੀ ਟੀਚਰ ਨਹੀਂ ਹੈ ਐਂਡ ਇਹਦੇ ਵਾਸਤੇ ਸੀਰੀਅਸਲੀ ਸਭ ਤੋਂ ਪਹਿਲੇ ਮੈਂ ਥੈਂਕਸ ਕਰਦੀ ਹਾਂ ਆਪਣੇ ਸਟੂਡੈਂਟਸ ਦਾ ਹੈ ਨਾ ਕਿਉਂਕਿ ਜੇ ਸਟੂਡੈਂਟਸ ਹੀ ਨਹੀਂ ਹੈ ਤਾਂ ਟੀਚਰ ਦਾ ਤਾਂ ਕੋਈ ਵਜੂਦ ਹੀ ਨਹੀਂ ਹੈ ਨਾ ਅਤੇ ਜੇ ਮੇਰੇ ਪਿਆਰੇ ਬੱਚੇ ਹੀ ਨਾ ਆਉਂਦੇ ਜੇ ਮੈਨੂੰ ਉਹਨਾਂ ਨੂੰ ਪੜ੍ਹਾਉਣ ਦਾ ਮੌਕਾ ਹੀ ਨਹੀਂ ਮਿਲਦਾ ਤਾਂ ਸ਼ਾਇਦ ਮੈਂ ਅੱਜ ਇਸ ਮੁਕਾਮ ਤੱਕ ਨਾ ਪਹੁੰਚ ਪਾਉਂਦੀ ਯਾਨੀ ਇਹ ਸਾਰੀ ਵਜ੍ਹਾ ਆਪਾਂ ਲਗਾਈਏ ਤਾਂ ਬੱਚਿਆਂ ਨੂੰ ਪੜ੍ਹਾਉਣ ਕਰਕੇ ਪਿਆਰ ਪੈ ਗਿਆ ਤੁਹਾਡਾ ਇੱਧਰ ਹੈ ਨਾ ਬਿਲਕੁਲ ਬਿਲਕੁਲ ਆਈ ਲਵ ਮੈਥਸ ਹੈ ਨਾ ਮੈਂ ਨੋਰਮਲੀ ਬੱਚਿਆਂ ਨੂੰ ਕਹਿੰਦੀ ਹਾਂ ਕਿ ਮੈਂ ਮੈਥਸ ਨਾਲ ਪਿਆਰ ਕਰਦੀ ਹਾਂ ਮੈਂ ਤੁਹਾਨੂੰ ਵੀ ਪਿਆਰ ਕਰਨਾ ਲਗਾ ਦੇਣਾ ਹੈ ਨਾ ਇੱਕ ਚੀਜ਼ ਜੇ ਅਸੀਂ ਕਿਸੇ ਤੋਂ ਭਜਣਾ ਸ਼ੁਰੂ ਕਰਦੀ ਹੈ ਨਾ ਅਤੇ ਉਹ ਸਾਨੂੰ ਹੋਰ ਤੰਗ ਕਰਦਾ ਜੇ ਅਸੀਂ ਉਹਦੇ ਨਾਲ ਦੋਸਤੀ ਕਰ ਲਈਏ ਉਹਨੂੰ ਆਪਣਾ ਦੋਸਤ ਬਣਾ ਲਈਏ ਨਾ ਫਰੈਂਡ ਬਣਾ ਲਈਏ ਮੈਂ ਨੋਰਮਲੀ ਬੱਚਿਆਂ ਨੂੰ ਕਹਿੰਦੀ ਹਾਂ ਕਿ ਤੁਸੀਂ ਮੈਥਸ ਨੂੰ ਆਪਣਾ ਦੋਸਤ ਬਣਾ ਲਓ ਤੁਸੀਂ ਉਹਨੂੰ ਆਪਣਾ ਦੋਸਤ ਬਣਾਓਗੇ ਤਾਂ ਤੁਹਾਡੇ ਨਾਲ ਦੋਸਤੀ ਕਰ ਲਏਗਾ ਹੈ ਨਾ ਤੁਹਾਨੂੰ ਉਹਨੂੰ ਸਮਝਣਾ ਆਸਾਨ ਹੋ ਜਾਏਗਾ ਜੇ ਤੁਸੀਂ ਉਹਦੇ ਤੋਂ ਡਰੋਗੇ ਤੁਹਾਨੂੰ ਹੋਰ ਡਰਾਏਗਾ ਤੁਸੀਂ ਡਰਨਾ ਨਹੀਂ ਹੈ ਤੁਸੀਂ ਉਹਨੂੰ ਸਮਝ ਕੇ ਕਰਨਾ ਕਿਉਂਕਿ ਮੈਥਸ ਦੇਖੋ ਇੱਕ ਇੱਦਾਂ ਦੀ ਚੀਜ਼ ਹੈ ਜੇ ਤੁਸੀਂ ਉਹਨੂੰ ਸਮਝ ਕੇ ਕਰਨਾ ਸ਼ੁਰੂ ਕਰ ਦੋਗੇ ਤਾਂ ਦੈਟ ਵਿਲ ਬੀ ਮੱਚ ਮੋਰ ਬੈਨੀਫਿਸ਼ੀਅਲ ਇਹਦੇ 'ਚ ਕੁਛ ਰੱਟਾ ਮਾਰਨ ਵਾਲੀ ਤਾਂ ਗੱਲ ਹੀ ਨਹੀਂ ਹੈ ਤੁਸੀਂ ਫਾਰਮੂਲਾ ਆਪ ਡਰਾਈਵ ਕਰ ਲਿਆ ਸਮਝ ਲਿਆ ਤਾਂ ਫਿਰ ਬੱਚੇ ਨੂੰ ਉਹ ਫੋਰਐਵਰ ਯਾਦ ਰਹਿ ਜਾਏਗਾ ਮੈਮ ਇੱਦਾਂ ਵੀ ਹੁੰਦਾ ਹੋਏਗਾ ਫਿਰ ਤੁਹਾਡੇ ਨਾਲ ਜੇ ਤੁਸੀਂ ਸੈਕਿੰਡ ਕਲਾਸ ਨੂੰ ਪੜ੍ਹਾ ਰਹੇ ਹੋ ਅਤੇ ਥਰਡ 'ਚ ਮੇ ਬੀ ਉਹ ਜਿਹੜੇ ਬੱਚੇ ਅੱਗੇ ਜਾ ਰਹੇ ਨੇ ਅਗਲੇ ਸਾਲ ਅਤੇ ਤੁਸੀਂ ਨਹੀਂ ਉੱਥੇ ਉਹ ਮੈਥਸ ਟੀਚਰ ਅਤੇ ਕੀ ਕਹਿੰਦੇ ਨੇ ਫਿਰ ਤੁਹਾਨੂੰ ਉਹ ਤਾਂ ਮਤਲਬ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਲੱਗਦਾ ਹੈ ਕਿ ਉਹੀ ਟੀਚਰ ਕੰਟੀਨਿਊ ਹੋਣਾ ਚਾਹੀਦਾ ਹੈ ਅਤੇ ਹੁਣ ਵੀ ਬੱਚੇ ਮੈਨੂੰ ਇੱਕ ਕੱਲ੍ਹ ਪਰਸੋਂ ਹੀ ਬੱਚੇ ਨੇ ਮੈਨੂੰ ਪੁੱਛਿਆ ਕਿ ਮੈਮ ਹੁਣ ਅਸੀਂ ਸਾਡੀ ਜਦੋਂ 6th ਖਤਮ ਹੋ ਜਾਏਗੀ ਤਾਂ ਸਾਨੂੰ 7th 'ਚ ਨਵੇਂ ਟੀਚਰ ਲੱਗਣਗੇ ਕਿ ਤੁਸੀਂ ਲਗੋਗੇ ਮੈਂ ਕਿਹਾ ਨਹੀਂ ਬੇਟਾ ਮੈਂ ਐਕਚੁਅਲੀ ਉਹਦੇ ਪੁਰਾਣੇ ਆਉਣਾ ਸੀ 5ਵੀਂ ਤੋਂ 6ਵੀਂ 'ਚ ਅਤੇ ਉਹਨੇ ਜਾਣਾ ਸੀ 6ਵੀਂ ਤੋਂ 7ਵੀਂ 'ਚ ਅਤੇ ਉਹਨੂੰ ਸੀਗਾ ਕਿ ਜਿਹੜੇ ਮੈਥ ਦੇ ਮੇਰੇ ਟੀਚਰ ਨੇ ਉਹ ਮੇਰੇ ਭਰਾ ਨੂੰ ਲੱਗ ਜਾਣਗੇ ਕਿ ਮੈਨੂੰ ਲੱਗਣਗੇ ਤਾਂ ਉਹਨੂੰ ਸੀਗਾ ਕਿ ਆਈ ਸ਼ੁੱਡ ਨੋ ਹੈ ਨਾ ਤਾਂ ਉਹਨੂੰ ਇਸ ਗੱਲ ਸੁਣ ਕੇ ਸੈਟਿਸਫੈਕਸ਼ਨ ਹੋਈ ਕਿ 7ਵੀਂ 'ਚ ਮੈਂ ਹੀ ਉਹਨੂੰ ਮੈਥਸ ਪੜ੍ਹਾਉਣਾ ਅਤੇ ਹੀ ਵਾਜ਼ ਹੈਪੀ ਵਿਦ ਦੈਟ ਹਾਂਜੀ ਤਾਂ ਮਤਲਬ ਇੱਦਾਂ ਵੀ ਹੁੰਦਾ ਹੋਏਗਾ ਕਿ ਗੇਮ ਪੀਰੀਅਡ ਚਾਹੀਦਾ ਜਾਂ ਮੈਥਸ ਪੀਰੀਅਡ ਕਿਉਂਕਿ ਗੇਮ ਹੀ ਹੈ ਇੱਕ ਤਰ੍ਹਾਂ ਬੱਚਿਆਂ ਨੂੰ ਸਮਝਾਉਣ ਵੇਲੇ ਇਹਦੇ 'ਚ ਵੀ ਮੈਥਸ 'ਚ ਵੀ ਅਸੀਂ ਬਹੁਤ ਸਾਰੀ ਗੇਮਸ ਵੀ ਬਣਾ ਸਕਦੇ ਹਾਂ ਆਈਲ ਸ਼ੋ ਯੂ ਜਿੱਦਾਂ ਆਪਾਂ ਬੱਚਿਆਂ ਨੂੰ ਜੇ ਮੈਥਸ ਗੇਮਸ ਦੇ ਥਰੂ ਪੜ੍ਹਾਉਣਾ ਸ਼ੁਰੂ ਕਰਦੀ ਹੈ ਹੁਣ ਜਿੱਦਾਂ ਇਹ ਦੇਖੋ ਇਹ ਸ਼ੇਪਸ ਪਜ਼ਲ ਬਣੀ ਹੈ ਅਤੇ ਨੋਰਮਲੀ ਬੱਚਾ ਇਹਦੇ ਥਰੂ ਆਨਸਰ ਕੱਢੇਗਾ ਇਹਦਾ ਇਹ ਕੁਐਸਚਨ ਮਾਰਕ ਲੱਗਿਆ ਅਤੇ ਸ਼ੇਪਸ ਦੇ ਥਰੂ ਜਦੋਂ ਬੱਚੇ ਨੇ ਮੈਥਮੈਟੀਕਲ ਕੈਲਕੂਲੇਸ਼ਨ ਕਰਨੀਆਂ ਸ਼ੁਰੂ ਕਰਤੀਆਂ ਇੱਕ ਪਜ਼ਲ ਦੇ ਥਰੂ ਤਾਂ ਉਹਦਾ ਇੰਟਰਸਟ ਹੋਰ ਡਿਵੈਲਪ ਹੋ ਗਿਆ ਨੋਰਮਲੀ ਅਸੀਂ ਛੋਟੇ ਹੁੰਦੇ ਖੇਡਦੇ ਸੀ ਸਨੇਕਸ ਐਂਡ ਲੈਡਰਸ ਹੈ ਨਾ ਉਹੀ ਗੇਮ ਨੂੰ ਅਸੀਂ ਮੈਥਮੈਟੀਕਲ ਫਾਰਮ 'ਚ ਬਣਾਤਾ ਸਲਾਈਡਸ ਐਂਡ ਲੈਡਰਸ ਥੋੜ੍ਹਾ ਦੱਸੋ ਹਾਂਜੀ ਹੁਣ ਜਿੱਦਾਂ ਨੋਰਮਲ ਅਸੀਂ ਇੱਥੇ ਡਾਈਸ ਡੋਰ ਥਰੋ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਇੱਥੇ ਓਪਰੇਸ਼ਨਸ ਲਿਖੇ ਆ ਫਸਟ ਪ੍ਰਾਈਮ ਨੰਬਰ ਹੁਣ ਬੱਚੇ ਨੂੰ ਜਦੋਂ ਸੀਵਾ ਫੇਰੈਂਥੋਸਿਸ ਆਉਂਦਾ ਤਾਂ ਉਹਨੂੰ ਫਸਟ ਪਹਿਲਾ ਪ੍ਰਾਈਮ ਨੰਬਰ ਪਤਾ ਹੈ ਅਤੇ ਇੱਥੇ ਬੇਸਿਕਲੀ ਤੁਹਾਨੂੰ ਪਤਾ ਦਿਸ ਇਜ਼ 1 ਦਿਸ ਇਜ਼ 2 ਇੱਥੇ ਲਿਖਿਆ ਸਟਾਰਟ ਫੈਕਟਰ ਆਫ ਐਵਰੀ ਨੰਬਰ ਸਟਾਰਟ ਕਿੱਥੋਂ ਹੋ ਰਿਹਾ ਉਸ ਜਗ੍ਹਾ ਤੋਂ ਜਿਹੜਾ ਹਰ ਨੰਬਰ ਦਾ ਫੈਕਟਰ ਹੈ ਕਿੱਥੋਂ ਹੋ ਰਿਹਾ ਇੱਕ ਤੋਂ ਇੱਕ ਜਿਹੜਾ ਹੈ ਹਰ ਨੰਬਰ ਦਾ ਫੈਕਟਰ ਹੈ ਉਹਨੂੰ ਇਹ ਕਨਸੈਪਟ ਪ੍ਰੋਪਰਟੀ ਕਲੀਅਰ ਹੋ ਗਈ ਹੈ ਨਾ ਕਿ ਜਿਹੜਾ 1 ਹੈ ਉਹ ਹਰ ਨੰਬਰ ਦਾ ਫੈਕਟਰ ਹੈ ਪਹਿਲਾ ਪ੍ਰਾਈਮ ਨੰਬਰ ਕੀ ਹੁੰਦਾ 2 ਅਤੇ ਉੱਥੇ 2 ਆ ਗਿਆ ਉਸ ਤੋਂ ਬਾਅਦ ਇੱਥੇ ਬਣਾਇਆ 5 - 2 3 ਪਹਿਲਾ ਕੰਪੋਜ਼ਿਟ ਨੰਬਰ ਦੈਟ ਇਜ਼ 4 ਪਹਿਲਾ ਕੰਪੋਜ਼ਿਟ ਨੰਬਰ ਤਾਂ ਬੱਚਿਆਂ ਨੂੰ ਗੇਮ ਦੇ ਥਰੂ ਪ੍ਰਾਈਮ ਨੰਬਰਸ ਕਲੀਅਰ ਹੋ ਗਏ ਫੈਕਟਰਸ ਕਲੀਅਰ ਹੋ ਗਏ ਕੰਪੋਜ਼ਿਟ ਨੰਬਰਸ ਕਲੀਅਰ ਹੋ ਗਏ ਤਾਂ ਉਹ ਸਾਰੀ ਡੈਫੀਨੇਸ਼ਨਸ ਦੀ ਕਲੈਰਿਟੀ ਹੋ ਜਾਂਦੀ ਹੈ ਮਲਟੀਪਲਸ ਆ ਜਾਂਦੇ ਆ 4th ਮਲਟੀਪਲ ਆਫ 6 ਦੈਟ ਇਜ਼ 6 4 ਜ਼ਾ 20
ਤੇ ਇੱਥੇ ਬੋਡ ਮਾਸ ਦਾ ਰੂਲ ਲੱਗ ਜਾਂਦਾ ਹੈ 4 × 3 + 3 ਦੈਟ ਇਜ਼ 23 ਤੇ ਇਦਾਂ ਸਬਸਿਡੀ ਦੇ ਥਰੂ ਹੀ ਬੱਚਿਆਂ ਨੂੰ ਸਾਰੇ ਮੈਥਸ ਦੇ ਕਨਸੈਪਟਸ ਕਲੀਅਰ ਕਰਾ ਦਿੱਤੇ ਜਾਂਦੇ ਆ ਯਾਨੀ ਗੇਮਸ ਥਰੂ ਵੀ ਬੱਚਿਆਂ ਨੂੰ ਪੜਾਇਆ ਜਾਂਦਾ ਹੈ ਗੇਮ ਦਾ ਪੀਰੀਅਡ ਵੀ ਇਹਦੇ ਵਿੱਚ ਹੀ ਲਗਾਇਆ ਜਾਂਦਾ ਬਹੁਤ ਸਾਰੀਆਂ ਚੀਜ਼ਾਂ ਮੈਮ ਨੇ ਰੱਖੀਆਂ ਹੋਈਆਂ ਨੇ ਅੱਛਾ ਮੈਮ ਫਿਰ ਘਰਦਿਆਂ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ ਘਰਦਿਆਂ ਨੂੰ ਵੀ ਘਰ ਦਾ ਸਮਾਂ ਦੇਈਦਾ ਐਕਚੁਅਲੀ ਸਾਡਾ ਮਾਰਨਿੰਗ ਸ਼ਿਫਟ ਟਾਈਮ ਹੈ ਅਤੇ 6:50 ਤੋਂ 12 ਦਾ ਟਾਈਮ ਹੁੰਦਾ ਹੈ ਅਤੇ ਉਸ ਤੋਂ ਬਾਅਦ ਵੀ ਆਰ ਫਰੀ ਤਾਂ ਬੱਚਿਆਂ ਨੂੰ ਪੂਰਾ ਟਾਈਮ ਠੀਕ ਹੈ ਅਤੇ ਮੈਮ ਹੋਰ ਇਹਦੇ ਨਾਲ ਤੁਸੀਂ ਜਿੱਦਾਂ ਯੂਟਿਊਬ ਚੈਨਲ ਬਾਰੇ ਦੱਸ ਰਹੇ ਸੀਗੇ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਬੱਚੇ ਮੈਂ ਕਹਿੰਦੀ ਹਾਂ ਉਹ ਤੁਹਾਨੂੰ ਫੋਲੋ ਕਰ ਸਕਦੇ ਸਬਸਕ੍ਰਾਈਬ ਕਰ ਸਕਦੇ ਆਈ ਮੀਨ ਚੈਨਲ 'ਤੇ ਜ਼ਰੂਰ ਤੁਹਾਨੂੰ ਸੁਣਨ ਮੈਨੂੰ ਤਾਂ ਹੈ ਕਿ ਦੇਖੋ ਆਹ ਚੀਜ਼ਾਂ ਨਾ ਮੇਰੇ ਟਾਈਮ 'ਤੇ ਨਹੀਂ ਮੈਨੂੰ ਮਿਲੀਆਂ ਤਾਂ ਜਿਹੜੇ ਮੈਂ ਕਹਾਂਗੀ ਜਿਹੜਾ ਫਾਇਦਾ ਚੱਕ ਸਕਦੇ ਨੇ ਜ਼ਰੂਰ ਚੱਕਿਓ ਫਾਇਦਾ ਮੈਮ ਦੱਸਿਓ ਚੈਨਲ ਬਾਰੇ ਹਾਂਜੀ ਮੇਰੇ ਯੂਟਿਊਬ ਚੈਨਲ ਦਾ ਨੇਮ ਹੈ ਜੀ ਦ ਮੈਜਿਕ ਆਫ ਮੈਥ ਬਾਏ ਰੁਮਾਨੀ ਅਤੇ ਇਹ ਬੇਸਿਕਲੀ ਮੈਂ ਉਦੋਂ ਸਟਾਰਟ ਕੀਤਾ ਸੀ ਜਦੋਂ ਕੋਵਿਡ ਆਪਣਾ ਔਨਲਾਈਨ ਦਾ ਦੌਰ ਚੱਲਿਆ ਸੀ ਕਿਉਂਕਿ ਉਸ ਟਾਈਮ ਔਨਲਾਈਨ ਬੱਚਿਆਂ ਨੂੰ ਅਸੀਂ ਟੀਚ ਕਰਨਾ ਸੀ ਅਤੇ ਸਭ ਕੁਛ ਹੀ ਸਿਸਟਮ ਔਨਲਾਈਨ ਹੋ ਗਿਆ ਸੀ ਉਦੋਂ ਆਈ ਸਟਾਰਟਡ ਦਿਸ ਬਟ ਉਸ ਤੋਂ ਬਾਅਦ ਬੱਚਿਆਂ ਦਾ ਬਹੁਤ ਵਧੀਆ ਰਿਸਪੋਂਸ ਆਉਣਾ ਸ਼ੁਰੂ ਕਰਤਾ ਅਤੇ ਜਿਹੜੀ ਮੈਂ ਉਹਦੇ 'ਤੇ ਐਕਟੀਵਿਟੀਜ਼ ਅਪਲੋਡ ਕੀਤੀਆਂ ਉਹ ਬੱਚਿਆਂ ਨੇ ਵੀ ਬਣਾਉਣੀਆਂ ਸ਼ੁਰੂ ਕਰਤੀਆਂ ਅਤੇ ਮੈਂ ਬੱਚਿਆਂ ਦੀ ਵੀ ਕੁਛ ਐਕਟੀਵਿਟੀਜ਼ ਜਿਹੜੇ ਬੱਚਿਆਂ ਨੇ ਬਹੁਤ ਵਧੀਆ ਬਣਾਈ ਸੀ ਉਹ ਵੀ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਅਤੇ ਸਾਡੇ ਸਕੂਲ 'ਚ ਵੀ ਮੈਥ ਪਾਰਕ ਬਣਿਆ ਜਿੱਦਾਂ ਜਾਂ ਮੈਥ ਫੇਅਰ ਲੱਗਦਾ ਉਹਦੇ 'ਚ ਬੱਚਿਆਂ ਨੇ ਜਿਹੜੇ ਵਧੀਆ ਮਾਡਲਸ ਬਣਾਏ ਅਤੇ ਉਹ ਸਾਰੇ ਮੈਥ ਫੇਅਰ ਨਾਲ ਰਿਲੇਟਡ ਜਾਂ ਮੈਥ ਦੇ ਨਾਲ ਰਿਲੇਟਡ ਕੋਈ ਵੀ ਐਕਟੀਵਿਟੀ ਹੁੰਦੀ ਹੈ ਅਤੇ ਮੈਂ ਸਾਰਾ ਕੁਛ ਯੂਟਿਊਬ ਚੈਨਲ 'ਤੇ ਹੀ ਅਪਲੋਡ ਕਰਦੀ ਹਾਂ ਆਫ ਦਾ ਰੈਕਡ ਗੱਲ ਕਰ ਰਹੇ ਸੀ ਤੁਹਾਨੂੰ ਬਰਥਡੇ ਗਿਫਟ ਵੀ ਮੈਥ ਦੇ ਰਿਲੇਟਿਡ ਹੀ ਕੁਛ ਮਿਲਿਆ ਸੀਗਾ ਹੈ ਨਾ ਉਹ ਦੱਸੋ ਜ਼ਰੂਰ ਮੇਰਾ ਇੱਕ ਸਟੂਡੈਂਟ ਹੈ ਮਨਜਿੰਦਰ ਸਿੰਘ 10th ਪਾਸ ਆਊਟ ਲਾਸਟ ਸੈਸ਼ਨ ਅਤੇ ਉਹਨੇ ਮੈਨੂੰ ਇੱਕ ਪੱਖੀ ਬਣਾ ਕੇ ਦਿੱਤੀ ਅਤੇ ਪੱਖੀ ਦੇ ਅੰਦਰ ਉਹਨੇ ਨੰਬਰਸ ਜਿੱਦਾਂ ਨੋਰਮਲ ਪੁਰਾਣੀ ਲੇਡੀਜ਼ ਪੱਖੀਆਂ ਬਣਾਉਂਦੀਆਂ ਵਾਈਟ ਕਲਰ ਦੀ ਪੱਖੀ ਸੀ ਅਤੇ ਉਹਨੇ ਨੰਬਰਸ ਜਿੱਦਾਂ ਕਲੋਕ ਆਪਣੀ ਕੋਈ ਪੁਰਾਣੀ ਹੋਏਗੀ ਤਾਂ ਉਹਨੇ ਉਹਦੇ 'ਚੋਂ ਕਲੋਕ ਉਤਾਰੇ ਅਤੇ ਪਿੱਛੇ ਮਸ਼ੀਨ ਲਗਾਈ ਅਤੇ ਅੱਗੇ ਸੂਈਆਂ ਲਗਾਈਆਂ ਅਤੇ ਪੱਖੀ ਦੇ ਵਿੱਚ ਘੜੀ ਚੱਲਦੀ ਸੀ ਅਤੇ ਮੈਨੂੰ ਬਹੁਤ ਵਧੀਆ ਗਿਫਟ ਲੱਗਿਆ ਬੱਚੇ ਦਾ ਅਤੇ ਮੈਨੂੰ ਲੱਗਿਆ ਕਿ ਹਾਏ ਬੱਚੇ ਨੂੰ ਮੈਥ ਸਬਜੈਕਟ ਨਾਲ ਹੀ ਇੰਨਾ ਪਿਆਰ ਹੋ ਗਿਆ ਕਿ ਉਹ ਟੀਚਰ ਨੂੰ ਗਿਫਟ ਵੀ ਮੈਥ ਦੇ ਹੀ ਦੇ ਮੈਥਸ ਨਾਲ ਤਾਂ ਚਲੋ ਪਿਆਰ ਹੋਇਆ ਹੀ ਹੈ ਬਟ ਤੁਹਾਡੇ ਕਰਕੇ ਤੁਹਾਡੀ ਕ੍ਰੀਏਟੀਵਿਟੀ ਤੁਹਾਡੇ ਆਈਡੀਆਜ਼ ਕਰਕੇ ਉਹਦਾ ਦਿਮਾਗ ਵੀ ਚੱਲਿਆ ਕਿ ਪੱਖੀ 'ਚ ਮੈਂ ਘੜੀ ਬਣਾ ਕੇ ਭੇਜਦਾ ਹੈ ਨਾ ਮਤਲਬ ਕਿ ਮੈਨੂੰ ਲੱਗਦਾ ਕਿ ਇੱਕ ਟੀਚਰ ਸਕਸੈਸਫੁਲ ਹੈ ਜਦੋਂ ਬੱਚੇ ਦਾ ਵੀ ਦਿਮਾਗ ਇੱਦਾਂ ਚੱਲਣਾ ਸ਼ੁਰੂ ਹੋ ਗਿਆ ਹੈ ਨਾ ਕ੍ਰੀਏਟੀਵਿਟੀ ਵੱਲ ਹੁਣ ਹਰਲੀਨ ਕੁੜੀ ਹੈ ਮਤਲਬ ਕਿ ਮੈਂ ਕਹਿੰਦੀ ਹਾਂ ਕਿ ਉਹ ਮੇਰੇ ਤੋਂ ਵੀ 10 ਕਦਮ ਅੱਗੇ ਹੈ ਕ੍ਰੀਏਟੀਵਿਟੀ 'ਚ ਮਤਲਬ ਕਿ ਉਹ ਇੰਨਾ ਸੋਹਣਾ ਲਿਖਦੀ ਹੈ ਇੰਨੀ ਸੋਹਣੀ ਕਟਿੰਗ ਕਰਦੀ ਹੈ ਮਤਲਬ ਕਿ ਸ਼ੀ ਇਜ਼ ਮੱਚ ਮੱਚ ਬੈਟਰ ਦੈਨ ਮੀ ਆਲਸੋ ਹੈ ਨਾ ਅਤੇ ਮੈਂ ਉਹਨੂੰ ਕਹਿੰਦੀ ਹਾਂ ਕਿ ਬੇਟਾ ਤੂੰ ਲਾਈਫ 'ਚ ਬਹੁਤ ਅੱਗੇ ਜਾਏਂਗੀ ਮਤਲਬ ਕਿ ਇੱਦਾਂ ਦੇ ਬੱਚੇ ਹੈ ਜਿਨ੍ਹਾਂ ਨੂੰ ਸੱਚੀ ਮੇਰੇ ਤੋਂ ਵੀ ਉਹ ਵੱਧ ਨੇ ਹੁਣ ਕੁੜੀ ਦੱਸ ਸਕਦੇ ਉਹਨਾਂ ਨੇ ਕੀ ਬਣਾਇਆ ਹੁਣ ਇਹ ਕੁੜੀ ਸੀ ਨੰਦਨੀ ਅਤੇ ਉਹਨੇ ਇੱਕ ਫਾਰਮੂਲਾ ਕਾਪੀ ਬਣਾਈ ਦਿਸ ਇਜ਼ ਦ ਨੋਰਮਲ ਪ੍ਰੈਕਟਿਸ ਵਿੱਚ ਮੈਂ ਸਾਰੇ ਬੱਚਿਆਂ ਨੂੰ ਕਹਿੰਦੀ ਹਾਂ ਕਿ ਮੈਂ ਪਬਲਿਕ ਨੂੰ ਵੀ ਅਪੀਲ ਕਰਦੀ ਹਾਂ ਕਿ ਇੱਕ ਹੈਬਿਟ ਬਣਾ ਲਓ ਕਿ ਤੁਹਾਡੇ ਜਿਹੜਾ ਵੀ ਬੱਚਾ ਕਲਾਸ 'ਚ ਪੜ੍ਹਦਾ ਤੁਸੀਂ ਦੇਖੋ ਕਿ ਹਰ ਚੈਪਟਰ ਦੇ ਐਂਡ 'ਤੇ ਸਮਰੀ ਪੁਆਇੰਟ ਜ਼ਰੂਰ ਲਿਖੇ ਹੁੰਦੇ ਆ ਸਮਰੀ ਪੁਆਇੰਟਸ ਮਤਲਬ ਕਿ ਪੂਰੇ ਚੈਪਟਰ ਦਾ ਨਿਚੋੜ ਹੈ ਨਾ ਤੁਸੀਂ ਬੱਚਿਆਂ ਦੀ ਇੱਕ ਆਦਤ ਬਣਾ ਦਿਓ ਕਿ ਤੁਸੀਂ ਉਹ ਵਾਲੇ ਸਮਰੀ ਪੁਆਇੰਟਸ ਬੱਚਿਆਂ ਤੋਂ ਇੱਕ ਅਲੱਗ ਕਾਪੀ 'ਤੇ ਲਿਖਵਾਉਣੇ ਆ ਚੈਪਟਰ ਵਾਈਜ਼ ਕਿ ਚੈਪਟਰ 1 ਚੈਪਟਰ ਦਾ ਨਾਮ ਅਤੇ ਉਹਦੇ ਜਿਹੜੇ ਸਮਰੀ ਪੁਆਇੰਟਸ ਹੈ ਸਾਰੇ ਇੰਪੋਰਟੈਂਟ ਫਾਰਮੂਲਾਸ ਸਾਰੇ ਇੰਪੋਰਟੈਂਟ ਥਿਓਰਮਸ ਅਤੇ ਉਹ ਬੱਚੇ ਨੂੰ ਕਹੋ ਕਿ ਜਿਸ ਦਿਨ ਤੁਹਾਡਾ ਇਗਜ਼ਾਮ ਹੈ ਤੁਸੀਂ ਉਹ ਜ਼ਰੂਰ ਰਿਵਾਈਜ਼ ਕਰਕੇ ਜਾਣਾ ਜੇ ਬੱਚੇ ਨੂੰ ਉਸ ਚੀਜ਼ ਦੀ ਕਲੈਰਿਟੀ ਹੋਏਗੀ ਤਾਂ ਬੱਚਾ ਪੇਪਰ 'ਚ ਕੋਈ ਵੀ ਸਵਾਲ ਆ ਜਾਏਗਾ ਤਾਂ ਉਹ ਫਾਰਮੂਲਾ ਲਗਾ ਕੇ ਜਾਂ ਉਹ ਥਿਓਰਮ ਲਗਾ ਕੇ ਉਹਨੂੰ ਹੱਲ ਕਰ ਲਏਗਾ ਤਾਂ ਬੇਸਿਕ ਇਜ਼ ਦ ਕਨਸੈਪਟ ਕਲੈਰਿਟੀ ਜੇ ਬੱਚੇ ਨੂੰ ਕਨਸੈਪਟ ਦੀ ਕਲੈਰਿਟੀ ਹੋਏਗੀ ਤਾਂ ਬੱਚਾ ਕਦੇ ਵੀ ਜ਼ਿੰਦਗੀ 'ਚ ਮਾਤ ਨਹੀਂ ਖਾਏਗਾ ਹੁਣ ਇਹ ਬੱਚਾ ਹੈ ਨੰਦਨੀ ਕੁਮਾਰੀ ਉਹਨੇ ਫਾਰਮੂਲਾ ਕਾਪੀ ਬਣਾਈ ਲਾਸਟ 10th ਪਾਸ ਆਊਟ ਅਤੇ ਉਹਨੇ ਸਾਰੇ ਫਾਰਮੂਲਾਸ ਬੜੇ ਕਲਰਫੁੱਲ ਤਰੀਕੇ ਨਾਲ ਇੱਥੇ ਪ੍ਰਜੈਂਟ ਕੀਤੇ ਅਤੇ ਮੈਨੂੰ ਇੰਨਾ ਵਧੀਆ ਲੱਗਿਆ ਅਤੇ ਮੈਂ ਬੱਚੇ ਨੂੰ ਕਿਹਾ ਕਿ ਬੇਟਾ ਤੁਸੀਂ ਇਹ ਮੈਨੂੰ ਕਾਪੀ ਦੇ ਕੇ ਜਾਣੀ ਹੈ ਬਿਕੋਜ਼ ਇਟ ਇਜ਼ ਗੋਇੰਗ ਟੂ ਬੀ ਅ ਗੋਲਡਨ ਬੁੱਕ ਫੋਰ ਦੀ ਅਦਰ ਸਟੂਡੈਂਟਸ ਮੈਂ ਆਉਣ ਵਾਲੇ ਬੱਚਿਆਂ ਨੂੰ ਵੀ ਇਹ ਕਿਤਾਬ ਦਿਖਾਵਾਂਗੀ ਅਤੇ ਉਹਨਾਂ ਨੂੰ ਇੱਕ ਪੋਜ਼ਿਟਿਵ ਮੋਟੀਵੇਸ਼ਨ ਅਤੇ ਐਨਰਜੀ ਮਿਲੇਗੀ ਕਿ ਅਸੀਂ ਵੀ ਕੱਲ੍ਹ ਨੂੰ ਇੱਦਾਂ ਦੀ ਕਾਪੀ ਬਣਾਉਣੀ ਹੈ ਨਾ ਅਤੇ ਕਾਪੀ ਬਣਾ ਕੇ ਇਹਦੇ ਜਿਹੜੇ ਵੀ ਫਾਰਮੂਲਾਸ ਥਿਓਰਮਸ ਨੇ ਅਸੀਂ ਲਰਨ ਕਰਨੇ ਆ ਕਿੰਨੀ ਮਿਹਨਤ ਕੀਤੀ ਹੈ ਨਾ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਐਂਡ ਜਦੋਂ ਅਸੀਂ ਇੰਨੀ ਸੋਹਣੀ ਕਾਪੀ ਖੋਲਾਂਗੇ ਸਾਨੂੰ ਵੈਸੇ ਹੀ ਪੜ੍ਹਨ ਦਾ ਅਤੇ ਯਾਦ ਕਰਨ ਦਾ ਮਨ ਕਰੇਗਾ ਹੈ ਨਾ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਨੇ ਸਾਰੀ ਕਾਪੀ ਬਣਾਈ ਅਤੇ ਇਟ ਇਜ਼ ਮਾਈ ਰਿਕੁਐਸਟ ਟੂ ਐਵਰੀ ਵਨ ਕਿ ਤੁਸੀਂ ਵੀ ਸਾਰੇ ਬੱਚਿਆਂ ਨੂੰ ਜ਼ਰੂਰ ਇੱਦਾਂ ਮੋਟੀਵੇਟ ਕਰੋ ਕਿ ਉਹ ਫਾਰਮੂਲਾ ਕਾਪੀ ਸਮਰੀ ਕਾਪੀ ਜ਼ਰੂਰ ਬਣਾਉਣ
ਬਹੁਤ ਸੋਹਣੀਆਂ ਚੀਜ਼ਾਂ ਪੇਸ਼ ਕੀਤੀਆਂ ਨੇ ਅਤੇ ਉਹੀ ਚੀਜ਼ ਕਹੀ ਸੀਗੀ ਵੀਡੀਓ 'ਚ ਤੁਸੀਂ ਬਣੇ ਰਹੀ ਹੋ, ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਅੱਛਾ ਮੈਮ, ਆਹ ਤੁਸੀਂ ਬਣਾਏ ਹੋਏ ਨੇ, ਇਹਦਾ ਦੱਸੋ ਕਿਵੇਂ ਬੱਚਿਆਂ ਨੂੰ ਇਹਦੇ ਨਾਲ ਵੀ ਪੜ੍ਹਾਇਆ ਜਾਂਦਾ? ਹਾਂਜੀ, ਇਹ ਨੋਰਮਲੀ ਮੈਂ ਇੱਕ ਜਿਓਮੈਟ੍ਰੀਕਲ ਸਿਟੀ ਆਫ ਮੈਥਮੈਟਿਕਸ ਦਾ ਮਾਡਲ ਬਣਾਇਆ ਸੀ। ਉਹਦੇ ਜਿਹੜੀ ਬੇਸ ਸੀ ਦੈਟ ਵਾਜ਼ ਆਲ ਮੈਥਮੈਟਿਕਸ, ਸਭ ਕੁਛ ਉਹਦੇ 'ਚ ਮੈਥਮੈਟਿਕਸ ਸੀਗਾ। ਅਤੇ ਉਹਦੇ 'ਚ ਮੈਂ ਇਹ ਵਾਲੇ ਬਣਾਏ ਸੀ ਬਿਲਡਿੰਗਸ। ਹੁਣ ਤੁਸੀਂ ਦੇਖੋ ਇਹ ਬਿਲਡਿੰਗਸ ਨੇ, ਨੋਰਮਲ ਕਿਊਬੋਇਡ ਸ਼ੇਪਸ ਨੇ। ਦੋ ਅਸੀਂ ਬੱਚਿਆਂ ਨੂੰ ਕੁਐਸਚਨ ਕਰਾਉਂਦੇ ਹਾਂ ਕੋਂਬੀਨੇਸ਼ਨ ਆਫ ਕੋਲ ਸੋਲਿਡਸ, ਅਤੇ ਜਦੋਂ ਅਸੀਂ ਦੋ ਕਿਊਬੋਇਡ ਨੂੰ ਜੋੜਤਾ, ਬੱਚਿਆਂ ਨੂੰ ਇਹ ਤਾਂ ਪਤਾ ਕਿ ਇਹ ਉਹਦੀ ਹਾਈਟ ਹੈ, ਇਹ ਉਹਦੀ ਲੈਂਥ ਹੈ, ਅਤੇ ਇਹ ਉਹਦੀ ਬ੍ਰੈਥ ਹੈ। ਜਦੋਂ ਅਸੀਂ ਦੋ ਕਿਊਬੋਇਡਸ ਨੂੰ ਜੋੜਿਆ ਅਤੇ ਜਿਹੜਾ ਨਵਾਂ ਫਿਗਰ ਬਣਿਆ, ਤਾਂ ਉਹਦੀ ਲੈਂਥ, ਬ੍ਰੈਥ, ਹਾਈਟ ਕੀ ਹੈ? ਅਤੇ ਲੈਂਥ ਇਹਦੀ ਲੰਬਾਈ ਕੀ ਹੈ? ਡਬਲ ਹੋ ਗਈ, ਹੈ ਨਾ। ਫੋਰ ਐਗਜਾਮਪਲ, ਜੇ ਇਹ 5 ਸੀ ਤਾਂ ਹੁਣ ਇਹ ਕਿੰਨੀ ਹੋ ਗਈ? 10 ਹੋ ਗਈ। ਬ੍ਰੈਥ ਉਨੀ ਹੀ ਰਹੇਗੀ, ਹੈ ਨਾ, ਜੇ 3 ਸੀ ਤਾਂ 3 ਹੀ ਰਹੇਗੀ, ਅਤੇ ਹਾਈਟ ਵੀ ਉਨੀ ਰਹੇਗੀ। ਅਤੇ ਬੱਚਿਆਂ ਨੂੰ ਜਦੋਂ ਕੁਐਸਚਨ ਪੁੱਛਿਆ ਜਾਂਦਾ ਕਿ ਅਸੀਂ ਦੋ ਕਿਊਬਸ ਨੂੰ ਜਾਂ ਕਿਊਬੋਇਡਸ ਨੂੰ ਜੋੜਤਾ ਅਤੇ ਜਿਹੜਾ ਨਵਾਂ ਫਿਗਰ ਬਣਿਆ, ਉਹਦੀ ਅਸੀਂ ਵੋਲਿਊਮ ਕਿੱਦਾਂ ਕੱਢਾਂਗੇ, ਉਹਦੀ ਅਸੀਂ ਸਰਫੇਸ ਏਰੀਆ ਕਿੱਦਾਂ ਕੱਢਾਂਗੇ? ਤਾਂ ਬੇਸਿਕ ਪੈਰਾਮੀਟਰ ਬੱਚਿਆਂ ਨੇ ਕੱਢਣਾ, ਲੈਂਥ, ਬ੍ਰੈਥ ਅਤੇ ਹਾਈਟ। ਅਤੇ ਜਦੋਂ ਬੱਚਾ ਮਾਡਲ ਦੇਖਦਾ, ਉਹਨੂੰ ਇਹ ਸਮਝ ਆ ਜਾਂਦਾ ਕਿ ਸਿਰਫ ਲੈਂਥ ਡਬਲ ਹੋਈ ਹੈ ਅਤੇ ਬ੍ਰੈਥ ਅਤੇ ਹਾਈਟ ਤਾਂ ਉਨੀ ਰਹੀ ਹੈ। ਤਾਂ ਉਹਨੂੰ ਪੈਰਾਮੀਟਰਸ ਆ ਗਏ, ਫਾਰਮੂਲਾ ਉਹਨੂੰ ਆਉਂਦਾ, ਤੂੰ ਆਪੇ ਕੱਢ ਲਏਗਾ। ਹੁਣ ਜਿੱਦਾਂ ਇਹ ਹੈ ਨੋਰਮਲ, ਅਸੀਂ ਇੱਕ ਥੱਲੇ ਹੈਗਾ ਕਿਊਬੋਇਡ, ਉਹਦੇ ਉੱਤੇ ਰੱਖਤਾ ਪ੍ਰਿਜ਼ਮ, ਇਹ ਹੱਟ ਦੀ ਸ਼ੇਪ ਬਣ ਗਈ। ਨੋਰਮਲ ਬੱਚਾ ਅਟਰੈਕਟ ਵੀ ਹੋ ਗਿਆ ਕਿ ਇੱਕ ਬਿਲਡਿੰਗ ਦੀ ਸ਼ੇਪ ਆ ਗਈ। ਹੁਣ ਇਹਦੇ ਵਿੱਚ ਵੀ ਅਸੀਂ ਪੈਰਾਮੀਟਰਸ ਕੱਢ ਕੇ ਲੈਂਥ, ਬ੍ਰੈਥ, ਹਾਈਟ, ਉੱਪਰ ਵਾਲੇ ਪ੍ਰਿਜ਼ਮ ਦਾ, ਅਤੇ ਬੱਚੇ ਨੂੰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਜਿਹਨੂੰ ਪੇਂਟ ਕਰਨਾ ਤਾਂ ਸਰਫੇਸ ਏਰੀਆ ਅਸੀਂ ਕੱਢਣਾ, ਅੰਦਰ ਦੀ ਕੱਢਣੀ ਹੈ ਤਾਂ ਅਸੀਂ ਵੋਲਿਊਮ ਕੱਢਣਾ। ਤਾਂ ਇਹ ਸਾਰੀ 3D ਬਿਲਡਿੰਗਸ ਦੇ ਨਾਲ, ਹੁਣ ਇਹ ਵੀ ਕੰਬੀਨੇਸ਼ਨ ਹੈ, ਜਿੱਦਾਂ ਸਿਲੰਡਰ ਦੇ ਉੱਤੇ ਹੈਮਿਸਫੇਅਰ ਹੈ ਅਤੇ ਅਸੀਂ ਇਹਨੂੰ ਪੇਂਟ ਕਰਨਾ, ਅਤੇ ਬੱਚਿਆਂ ਨੂੰ ਅਸੀਂ ਦੱਸਣਾ ਕਿ ਜਿਹੜਾ ਉੱਪਰ ਵਾਲਾ ਹੈਮਿਸਫੇਅਰ ਹੈ ਉਹਦਾ ਅਸੀਂ ਕਰਵਡ ਲੈਣਾ, ਸਿਲੰਡਰ ਦਾ ਵੀ ਕਰਵਡ ਪਲੱਸ ਥੱਲੇ ਵਾਲਾ ਬੇਸ। ਤਾਂ ਮਤਲਬ ਕਿ ਬੱਚਿਆਂ ਜਦੋਂ ਵਿਜੂਲਾਈਜ਼ ਕਰ ਲੈਂਦਾ ਚੀਜ਼ ਨੂੰ, ਉਹਨੇ ਦੇਖ ਲਿਆ ਆਪਣੀ ਅੱਖ ਨਾਲ, ਤਾਂ ਉਹਨੂੰ ਜ਼ਿਆਦਾ ਕਨਸੈਪਟ ਕਲੈਰਿਟੀ ਹੋ ਜਾਂਦੀ ਹੈ। ਬੇਸਿਕਲੀ ਟੀਚਿੰਗ ਆਫ ਮੈਥਮੈਟਿਕਸ ਥਰੂ ਵਿਜੂਲਾਈਜੇਸ਼ਨ, ਵਿਜੂਲਾਈਜੇਸ਼ਨ ਇੱਕ ਬੇਸਿਕ ਕਨਸੈਪਟ ਹੈ ਇਹਦੇ ਪਿੱਛੇ। ਹਾਂਜੀ, ਯਾਨੀ ਹੁਣ ਸਿਰਫ ਥਿਊਰਮਾਂ ਨਹੀਂ ਪੜ੍ਹਨੀਆਂ, ਹੁਣ ਸਿਰਫ ਕੀ ਕਹਿ ਸਕਦੇ ਮੈਮ, ਜਿੱਦਾਂ ਚੈਪਟਰ ਸਟਾਰਟ ਹੋਣ ਦੇ ਪਹਿਲਾਂ ਜੋ ਵੀ ਐਕਸਪਲੇਨੇਸ਼ਨ ਦਿੱਤੀ ਜਾਂਦੀ, ਸਿਰਫ ਹੁਣ ਉਹੀ ਐਕਟੀਵਿਟੀਜ਼ ਹੋ ਗਈਆਂ ਜੋ ਉਹ ਨਹੀਂ ਪੜ੍ਹਨੀਆਂ ਪੈਣੀਆਂ। ਤੁਸੀਂ ਇਹਨਾਂ ਚੀਜ਼ਾਂ ਥਰੂ, ਮਾਡਲਸ ਦੇ ਥਰੂ, ਮੈਂ ਕਹਿੰਦੀ ਸਾਇੰਸ ਜੇ ਪੜ੍ਹਦੇ ਹੋ ਤਾਂ ਇਹਨਾਂ ਚੀਜ਼ਾਂ ਥਰੂ ਮੈਥਸ ਵੀ ਪੜ੍ਹ ਸਕਦੇ ਹੋ। ਬਹੁਤ ਸੋਹਣੀਆਂ ਚੀਜ਼ਾਂ ਨੇ ਮੈਮ। ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ ਬੱਚਿਆਂ ਲਈ, ਜੋ ਤੁਸੀਂ ਫੀਲ ਕੀਤਾ ਕਿ ਸ਼ਾਇਦ ਇੱਥੇ ਬੱਚੇ ਪਿੱਛੇ ਰਹਿੰਦੇ ਨੇ, ਕੋਈ ਐਨੀ ਮਤਲਬ ਕੋਈ ਵੀ ਐਡਵਾਈਸ ਦੇਣੀ ਹੋਵੇ ਜਾਂ ਕੁਛ ਵੀ? ਹਾਂਜੀ, ਇੱਕ ਐਡਵਾਈਸ ਮੈਂ ਸਾਰੇ ਬੱਚਿਆਂ ਨੂੰ ਇਹ ਜ਼ਰੂਰ ਦੇਣਾ ਚਾਹਾਂਗੀ ਕਿ ਡੋਂਟ ਕਰੈਮ ਮੈਥਮੈਟਿਕਸ। ਮੈਥਮੈਟਿਕਸ ਨੂੰ ਤੁਸੀਂ ਯਾਦ ਨਹੀਂ ਕਰਨਾ ਬੱਚੇ, ਤੁਸੀਂ ਉਹਦੀ ਰਿਟਨ ਪ੍ਰੈਕਟਿਸ ਕਰਨੀ ਹੈ। ਤੁਹਾਨੂੰ ਟੀਚਰ ਨੇ ਇੱਕ ਸਵਾਲ ਦੇ ਦਿੱਤਾ, ਅੱਜ ਕੱਲ੍ਹ ਯੂਟਿਊਬ ਨੈੱਟ 'ਤੇ ਬਹੁਤ ਬਹੁਤ ਮਟੀਰੀਅਲ ਪਿਆ, ਤੁਸੀਂ ਉੱਦਾਂ ਦਾ ਹੀ ਇੱਕ ਸਵਾਲ ਲਿਖੋ, ਉੱਦਾਂ ਦੇ 10 ਸਵਾਲ ਕੱਢੋ ਅਤੇ ਉਹਨਾਂ ਦੀ ਪ੍ਰੈਕਟਿਸ ਕਰੋ। ਜਿੰਨੀ ਤੁਸੀਂ ਮੈਥਸ ਦੀ ਰਿਟਨ ਪ੍ਰੈਕਟਿਸ ਕਰੋਗੇ, ਉਨਾ ਤੁਹਾਡਾ ਸਬਜੈਕਟ ਇੰਪਰੂਵ ਹੋਏਗਾ। ਕ੍ਰੈਮਿੰਗ ਨਹੀਂ ਕਰਨੀ, ਸਮਝ ਕੇ ਖੁਦ ਫਾਰਮੂਲਾ ਲਗਾ ਕੇ ਰਿਟਨ ਪ੍ਰੈਕਟਿਸ ਕਰਨੀ ਹੈ। ਦੈਟ ਇਜ਼ ਦ ਬੇਸਿਕ ਫੰਡਾ ਆਫ ਮੈਥਮੈਟਿਕਸ। ਬੱਚੇ ਕੀ ਕਰਦੇ ਆ, ਪੇਪਰ ਤੋਂ ਪਹਿਲੇ ਇੱਕ ਦਿਨ ਸਵਾਲ ਪੜ੍ਹੇ, ਅੱਛਾ ਜੀ ਆਉਂਦਾ ਜੀ ਆਉਂਦਾ ਜੀ, ਜਿੱਦਾਂ ਆਪਾਂ ਲਰਨਿੰਗ ਕਰਦੇ ਹਾਂ ਹਿੰਦੀ ਸਾਇੰਸ ਦੀ। ਲਰਨਿੰਗ ਨਹੀਂ ਕਰਨੀ, ਕ੍ਰੈਮਿੰਗ ਨਹੀਂ ਕਰਨੀ, ਰਿਟਨ ਪ੍ਰੈਕਟਿਸ ਕਰਨੀ ਹੈ, ਕਿਉਂਕਿ ਮੈਥਸ 'ਚ ਜ਼ਿਆਦਾ ਗਲਤੀਆਂ ਆਉਂਦੀਆਂ ਕੈਲਕੂਲੇਟਿਵ ਪਾਰਟ ਦੀ। ਜਦੋਂ ਅਸੀਂ ਪਲੱਸ ਮਾਈਨਸ ਮਲਟੀਪਲਾਈ ਅਸੀਂ ਜਦੋਂ ਦੇਖ ਲਿਆ ਤਾਂ ਮੈਨੂੰ ਲੱਗੇਗਾ ਕਿ ਮੈਨੂੰ ਆਉਂਦਾ, ਪਰ ਜਦੋਂ ਅਸੀਂ ਪ੍ਰੈਕਟੀਕਲੀ ਉਹਨੂੰ ਕਰਕੇ ਦੇਖਾਂਗੇ, ਮਲਟੀਪਲਾਈ ਦਾ ਸਮ ਕਰਾਂਗੇ, ਐਡੀਸ਼ਨ ਸਬਟ੍ਰੈਕਸ਼ਨ ਦਾ ਕਰਾਂਗੇ, ਉਦੋਂ ਗਲਤੀ ਹੋਏਗੀ। ਅਤੇ ਵੀ ਨੀਡ ਰਿਟਨ ਪ੍ਰੈਕਟਿਸ। ਬੱਚਿਆਂ ਦੇ ਅਕਸਰ ਨੰਬਰ ਇੱਥੇ ਹੀ ਕੱਟਦੇ ਆ ਕਿ ਉਹ ਪੜ੍ਹ ਕੇ ਚਲੇ ਜਾਂਦੇ, ਉਹਨਾਂ ਦੇ ਦਿਮਾਗ 'ਚ ਹੁੰਦਾ ਕਿ ਸਾਨੂੰ ਆਉਂਦਾ, ਹੈ ਨਾ, ਮਲਟੀਪਲਾਈ ਦਾ ਸਮ ਸਾਰਿਆਂ ਨੂੰ ਆਉਂਦਾ, ਪਰ ਜਦੋਂ ਉਹ ਐਕਚੁਅਲ 'ਚ ਮਲਟੀਪਲੀਕੇਸ਼ਨ ਉੱਥੇ ਕਰਦੇ ਆ, ਜਦੋਂ ਸੋਲਵ ਕਰਨੀ ਹੁੰਦੀ ਹੈ, ਉੱਥੇ ਗਲਤੀ ਕਰ ਜਾਂਦੇ, ਕੈਲਕੂਲੇਸ਼ਨ ਮਿਸਟੇਕ। ਅਤੇ ਕੈਲਕੂਲੇਸ਼ਨ ਮਿਸਟੇਕ ਅਵੋਇਡ ਕਰਨ ਵਾਸਤੇ ਯੂ ਨੀਡ ਮੈਕਸੀਮਮ ਰਿਟਨ ਪ੍ਰੈਕਟਿਸ। ਹਾਂਜੀ। ਅੱਛਾ ਮੈਮ, ਮੇਰੇ ਮਨ 'ਚ ਇੱਕ ਸਵਾਲ ਹੈ, ਚਲੋ 10th ਤੱਕ ਦਾ ਮੈਥਸ ਬੱਚੇ ਕਰ ਸਕਦੇ ਨੇ, ਜੇ ਤੁਹਾਨੂੰ ਕੋਈ ਕਹੇ ਕਿ ਮੈਮ ਸਾਨੂੰ ਜਿਹੜੀ ਉਹ ਟ੍ਰਿਗਨੋਮੈਟਰੀ ਹੁੰਦੀ ਆ ਉਹਦੇ 'ਚ ਕੁਛ ਜਾਣਨਾ, ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ ਕੁਛ ਵੀ? ਹਾਂਜੀ, ਵੈਸੇ ਟ੍ਰਿਗਨੋਮੈਟਰੀ 10th ਕਲਾਸ 'ਚ ਆ ਜਾਂਦੀ ਆ। ਹਾਂਜੀ, ਬਟ ਜਿੱਦਾਂ ਅਗਰ ਆਪਾਂ 11th 12th ਦੇ, ਹਾਂ ਹਾਇਰ ਸਟੱਡੀਜ਼ ਪਲੱਸ 1 ਪਲੱਸ 2, ਵੈਸੇ ਆਈ ਐਮ ਐਮਐਸਸੀ ਮੈਥਮੈਟਿਕਸ, ਤੇ ਮੈਨੂੰ ਮੈਥਸ ਦੀ ਕਾਫੀ ਨੋਲੇਜ ਹੈ। ਮੈਨੂੰ ਲੱਗਦਾ ਪਲੱਸ 1 ਪਲੱਸ 2 ਦਾ ਮੈਥਸ ਮੈਂ ਇਜ਼ੀਲੀ ਸਮਝ ਲਓ। ਤਾਂ ਰਿਕੁਐਸਟ ਹੀ ਹੈ ਕਿ ਮੈਮ ਤੁਸੀਂ ਉਹਦੇ ਲਈ ਵੀ ਸ਼ੁਰੂ ਕਰੋ ਕੁਛ ਯੂਟਿਊਬ ਚੈਨਲ ਤੇ ਆਪਣੇ, ਹੈ ਨਾ, ਕਿ ਤੁਸੀਂ ਕਿਸ ਤਰ੍ਹਾਂ ਟੈਨ, ਬੜਾ ਕਨਫਿਊਜ਼ਨ ਹੁੰਦੀ ਸੀ ਉਹਦੇ 'ਚ ਮੈਨੂੰ। ਹਾਂਜੀ ਹਾਂਜੀ, ਤੇ ਜ਼ਰੂਰ ਮੈਨੂੰ ਲੱਗਦਾ ਕਿ ਜੇ ਮੈਂ ਪਲੱਸ 1 ਪਲੱਸ 2 ਵੀ ਸ਼ੁਰੂ ਕਰ ਲਾਂਗੀ ਨਾ, ਤਾਂ ਦੈਟ ਵਿਲ ਬੀ ਐਡੀਸ਼ਨ ਇਨ ਮਾਈ ਨੋਲੇਜ ਓਨਲੀ, ਹੈ ਨਾ, ਕਿਉਂਕਿ ਹੁਣ ਜੇ ਮੈਂ ਸਕੂਲ 'ਚ ਪਹਿਲੀ ਤੋਂ ਲੈ ਕੇ 10ਵੀਂ ਕਲਾਸ ਤੱਕ ਪੜ੍ਹਾ ਰਹੀ ਹਾਂ, ਅਤੇ ਜੇ ਮੈਂ ਪਲੱਸ 1 ਪਲੱਸ 2 'ਤੇ ਵੀ ਵਰਕ ਔਨ ਕਰਨਾ ਸ਼ੁਰੂ ਕਰ ਦਾਂਗੀ, ਹੈ ਨਾ,
ਆਲਦੋ ਨੋ ਡਾਊਟ ਜੇ ਮੈਨੂੰ ਨੌਲੇਜ ਹੈ ਵੀ ਹੈ ਕਿਉਂਕਿ ਜੇ ਅਸੀਂ ਇੱਕ ਸਬਜੈਕਟ ਨਾਲ ਇਨ ਟੱਚ ਨਹੀਂ ਆ ਤਾਂ ਵਿਦ ਟਾਈਮ ਅਸੀਂ ਉਹਨੂੰ ਭੁੱਲ ਜਾਂਦੇ ਹਾਂ, ਹੈ ਨਾ? ਤੇ ਮੈਨੂੰ ਵੀ ਲੱਗਦਾ ਕਿ ਕਿੰਨੇ ਸਾਲ ਹੋ ਗਏ MSc ਮੈਥਸ ਕੀਤੇ ਤਾਂ ਮੈਂ ਵੀ ਸ਼ਾਇਦ ਭੁੱਲ ਗਈ, ਤੇ ਸਲੋਲੀ ਸਲੋਲੀ ਮੈਨੂੰ ਵੀ ਤੁਹਾਡਾ ਸੁਜੈਸ਼ਨ ਵਧੀਆ ਲੱਗਿਆ ਕਿ ਆਈ ਵਿਲ ਕੀਪ ਔਨ ਮੂਵਿੰਗ ਫਰਦਰ ਕਿ ਆਫਟਰ 10th ਮੈਂ +1 +2 ਤੇ ਵੀ ਵਰਕ ਔਨ ਕਰ ਸਕਦੀ ਹਾਂ। ਥੈਂਕ ਯੂ ਮੈਮ, ਤੁਸੀਂ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੋ ਵੀ ਚੀਜ਼ਾਂ ਨੇ ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਦਿਖਾਇਓ। ਇੱਕ ਵਾਰ ਤੁਸੀਂ ਵੀਡੀਓ ਦੇਖ ਲਈ ਹੋਊਗੀ ਤਾਂ ਬੱਚਿਆਂ ਨੂੰ ਕੋਲ ਬਿਠਾ ਕੇ ਦਿਖਾਇਓ ਕਿ ਹਾਂ ਤੈਨੂੰ ਆਹ ਆਉਂਦਾ ਸੀਗਾ, ਟੇਬਲਸ ਤੈਨੂੰ ਆਉਂਦੇ ਨੇ, ਇੱਦਾਂ ਕਰਿਆ ਕਰ। ਵੀਡੀਓ ਨੂੰ ਸ਼ੇਅਰ ਕਰ ਦਿਓ, ਇਸ ਨਾਲ ਬਣੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਧੰਨਵਾਦ।